सब्सक्राइब करो पंजाबी रील टीवी टेलीविजन अप द नप द। हेलो जी, माय नेम इज सनमीत सिंह एंड शी इज दिलप्रीत कौर। सत श्री अकाल। सो गाइस, जेडी असी आज वीडियो देखने लगे हैं वो वीडियो महाराजा रणजीत सिंह जी ते है। जिदा कि तुहानू पता, महाराजा रणजीत सिंह ने जो वो सिखां दे जो लास्ट इंपायर रहे हैं, लास्ट महाराजा रहे हैं, तो पहले इदा दे सिख शासक रहे हैं जिन्होंने पंजाब उत्ते, पंजाब उत्ते नहीं पूरे हिंदुस्तान उत्ते, जदों इंडिया ते पाकिस्तान इक्को सी, है ना, भाई मुगलों तो उन्हों का खैड़ा छुड़वाया, अंग्रेजों तो खैड़ा छुड़वाया, तो जिहड़ा राज सिखां दा खालसा राज स्थापित किया वो इकलौते एक इदा दे महाराजा से। सो अज एक वीडियो देखते हैं उन्होंने बारे है, तो वीडियो शुरू तो लैके एंड तक जरूर देखियो, जिन्हों आपकी हिस्टरी नाल मतलब है, हिस्टरी नूं जिहड़े प्यार करते हैं वो इस वीडियो शुरू तो लैके एंड तक जरूर देखियो, बहुत वधिया होने वाली है, तुहानूं नॉलेज बहुत मिलेगी। सो देखिए पहला वीडियो, पर उस तो पहले मैं चंद, हाँ जी, बहुत इंटरेस्टिंग वीडियो है। यस, क्योंकि इन्हां बारे मतलब वीडियो कभी वेखी नहीं, बहुत घट, बहुत घट, मतलब इन्हां मतलब इंटरेस्टिंग लग रही है, जिवें ना तुसीं शुरू की जिद्दां लगाई हुई है ना, हाँ जी, पेस भी लग रहा है, बहुत वधिया होगी, क्योंकि जेडे पाकिस्तान दे लोग है ना वो मतलब महाराजा रणजीत सिंह दी बहुत रिस्पेक्ट करदे है, इन्नी गल बहुत प्यार करदे है, क्योंकि जेड़ा जन्म भूमि है जो उत्थे ही है, जो उन्होंने राज स्थापित किया वो भी लाहौर च ही है, तो गुजरांवाला विच उन्हां दा जन्म होया सी, सिखां दा सारा कुछ अंदर ही है। सही गल है, जो एक जन्म कह लो जन्म भूमि सब उत्थे ही है ना। सो देखते हैं वीडियो गाइज, हुणे चैनल करो सब्सक्राइब ते प्रेस द बेल आइकन एज वेल, तां जो नोटिफिकेशन साडे फोन ते तुहानू मिल जान। सो वीडियो करदे शुरू, लेट गेट स्टार्टेड। गुजरांवाले दा महाराजा रणजीत सिंह पहुंच गया, वेट करदा होया लाहौर दे अंदर और आके कब्जा कीता लाहौर दे विच। डाउन फॉल्स ऑफ मुगल तो बाद लाहौर की हालत जिहड़ी सी अबतर तो अबतर हुंदी गई। 14 वार ते लाहौर नूं लुटिया गया और सदमे जिहड़े ने ओह अलग तो सन। तख्त लाहौर ने बहुत कुछ देखिया, बड़े अरूज देखे, बड़े जवाल देखे, लेकिन एटलीस्ट जिहड़ा कहा जांदा है कि तुसीं अगर समझदे हो कि कोई कोई चीज नहीं है ते रब ओहदी मदद करदा है और ओहनूं सामने लैके आंदा है। ऐसे तरह ही एक छोटे जिहे शहर दे विच पैदा होण वाला महाराजा रणजीत सिंह आके तख्त लाहौर दा वारस बनदा है और ओह राज कायम रहिंदा है फिर 48 साल तक। बहुत ज्यादा सारियां 48 साल तक जिहड़ियां ने उहनां नूं दुबारा तो रेनोवेट किया जाता है, बहुत ज्यादा सारिया चीजा जड़िया ने वो नवी बन गई ने कितने तख्त लाहौर के अंदर। मैं कह के अगर गुरु अर्जन देव जी का शहीदी अस्थान है या उत्थे की बनी हुई बाकी लाहौर के तारीखी गुरुद्वारे ने उन्होंने रेनोवेशन, लाहौर किले की रेनोवेशन, नॉर्थ वॉल ऑफ जी है लाहौर फोर्ट जड़ा जड़ा मशवरा दिता है जनरल हरी सिंह नलवा नलवा वर्गा कामयाब जरनैल, या समाधि भाई वस्ती राम होवे, या शहीदी स्थान गुरु साहब दा होवे, या माई जिन्दा दी हवेली होवे, या महाराजा भगत सिंह दी हवेली होवे, या अपनी समाधियां दी जगह जड़ी है ओनू दिखाना होवे, मैं कहना वा कि लाहौर इज अ बेस्ट प्लेस अगर देखा जाए ते सिख राज दा सारा कुछ अगर देखा जाए। सही गल है, लाहौर विच ही है, लाहौर दे अंदर। और अगर जिक्र कीता जावे महाराजा रणजीत सिंह दे मुतलक ਤੇ ਉਹਦਾ ਵੀ ਦਾਰੋ ਮਦਾਰ ਔਰ ਉਹਦੀ ਗ੍ਰੈਂਡ ਡਾਟਰ ਜਿਹੜੀ ਹੈ ਉਹ ਵੀ ਆ ਕੇ ਲਾਹੌਰ ਦੇ ਵਿੱਚ ਉਹਦੀ ਡੈਥ ਹੁੰਦੀ ਹੈ। ਮੈਂ ਕਹਾਂਗਾ ਕਿ ਕੋਹੇ ਨੂਰ ਪੰਨੇ ਦੀ ਗੱਲ ਹੋਵੇ ਤੇ ਭਾਵੇਂ ਜਿਹੜੀ ਹੈ ਤਖ਼ਤ ਦੀ ਗੱਲ ਹੋਵੇ ਲਾਹੌਰ ਦੇ ਤੇ ਉਹ ਪੰਜਾਬ ਦੇ ਤਖ਼ਤ ਦੀ ਗੱਲ ਹੋਵੇ ਤੇ ਉਹਦੇ ਵਿੱਚ ਲਾਹੌਰ ਹੀ ਕਾਬਲੇ ਜ਼ਿਕਰ ਹੈ। 1810 ਤੋਂ ਅਰੂਜ ਸ਼ੁਰੂ ਹੁੰਦਾ ਹੈ ਮਹਾਰਾਜਾ ਰਣਜੀਤ ਸਿੰਘ ਦਾ, ਲਾਹੌਰ ਦਰਬਾਰ ਦਾ ਚਰਚਾ ਹੁੰਦਾ ਹੈ और अंग्रेज सरकार नूं भी पता लगता है कि भी पंजाब दे विच एक लाहौर शहर दे उत्ते जिहड़ा बुरजमान महाराजा है महाराजा रणजीत सिंह है जिहदी चर्चा दूर दूर तक सी और उहदी पॉलिसीज जिहड़ी सी उस वेले दीआं बेस्ट पंजाबी पॉलिसीज कहा जांदियां ने और कहा जांदा है कि उस राज दे अंदर 40 साल तक आटा चीनी और घिओ दे जिहड़े दाम सन उह इक रहे सन और कभी जिहड़े सी 40 साल दे विच चेंज नहीं होए और उस दौर दे विच पंजाबी करंसी इन्नी पावरफुल सी कि अगर उसका कंपैरिजन जिहड़ा ओह अमेरिकन डॉलर दे नाल कीता जावे या किसी होर नाल कीता जावे ते उस वेले 64 गुना भारी करंसी सी उस वेले पंजाब दी। पंजाब इन्ना स्टेबल सी और पंजाब दी एजुकेशन रेशो जिहड़ी सी उस दौर दे विच बहुत अच्छी सी, जदके कहा जांदा कि महाराजा रणजीत सिंह जिहड़ा टोटली खुद अनपढ़ सी लेकिन तालीम वास्ते ओहदी ग्रां कदर जिहड़ियां सन खिदमात सन
ਬਾਕੀ ਮੈਂ ਕਹਾਂਗਾ ਪੰਜਾਬ ਦਾ ਪਹਿਲਾ ਜ਼ਰਈ ਸਕੂਲ ਜਿਹੜਾ ਹੈ ਮਹਾਨ ਸਿੰਘ ਜ਼ਰਈ ਸਕੂਲ ਜਿਹੜਾ ਉਹਦੀ ਵੀ ਬੁਨਿਆਦ ਜਿਹੜੀ ਸੀ ਮਹਾਰਾਜਾ ਰਣਜੀਤ ਸਿੰਘ ਨੇ ਰੱਖੀ ਸੀ ਔਰ ਇਸ ਤਰੀਕੇ ਦੀ ਨੌਲੇਜ ਹੀ ਨਹੀਂ ਹੈਗੀ ਨਾ ਹੈ ਇਸੇ ਕਰਕੇ ਤਾਂ ਪੰਜਾਬ ਨੂੰ ਸੋਨੇ ਦੀ ਚਿੜੀ ਕਹਿੰਦੇ ਸੀ ਮੈਂ ਕਹਾਂਗਾ ਜਿਹੜਾ ਬੰਦਾ ਪੀਕ ਤੇ ਜਾਂਦਾ ਤੇ ਉਹਨੂੰ ਇੱਕ ਵਾਰੀ ਫਿਰ ਜ਼ਵਾਲ ਆਉਂਦਾ ਉਹ ਜ਼ਵਾਲ ਜਿਹੜਾ ਅਰੂਜ ਜਿਸ ਤਰ੍ਹਾਂ ਮੁਗਲ ਅੰਪਾਇਰ ਦਾ ਅਰੂਜ ਸੀ ਫਿਰ ਜ਼ਵਾਲ ਸ਼ੁਰੂ ਹੋਇਆ ਇਸੇ ਤਰ੍ਹਾਂ ਜਿਹੜਾ ਉਹ ਸਿੱਖ ਅੰਪਾਇਰ ਦਾ ਅਰੂਜ ਆਇਆ ਔਰ ਉਸ ਤੋਂ ਬਾਅਦ ਫਿਰ ਜ਼ਵਾਲ ਵੀ ਹੋ ਗਿਆ ਪੰਜਾਬ ਦਾ ਐਡਾ ਵੱਡਾ ਮਹਾਰਾਜਾ ਅਖੀਰ ਕਹਿੰਦੇ ਨੇ ਕਿ ਅਰੂਜ ਨੂੰ ਜਿਹੜਾ ਜ਼ਵਾਲ ਆਉਂਦਾ ਪੰਜਾਬ ਦੀ ਬਾਉਂਡਰੀਜ਼ ਇੰਨੀਆਂ ਵੱਡੀਆਂ ਕਦੀ ਵੀ ਨਹੀਂ ਸਨ ਜਿਹੜੀਆਂ ਕਿ ਮਹਾਰਾਜਾ ਰਣਜੀਤ ਸਿੰਘ ਨੇ ਉਹ ਚੰਬੇ ਦੀਆਂ ਗਲੀਆਂ ਤੋਂ ਲੈ ਕੇ ਅਤੇ ਉਹ ਤਿੱਬਤ ਔਰ ਤਿੱਬਤ ਤੋਂ ਲੈ ਕੇ ਜਮਰੋਦ ਔਰ ਜਮਰੋਦ ਤੋਂ ਡੇਰਾ ਗਾਜ਼ੀ ਖਾਨ ਉਹਦੇ ਮੁਜ਼ਾਫਾਤ ਔਰ ਉੱਥੋਂ ਬਹਾਵਲਪੁਰ ਸਟੇਟ ਦੇ ਨਾਲ ਮੁਲਤਾਨ ਦੇ ਨਾਲ ਜਾ ਕੇ ਜੁੜੀਆਂ ਹੋਈਆਂ ਪੰਜਾਬ ਦੀਆਂ ਜਿਹੜੀਆਂ ਬਾਉਂਡਰੀ ਸਨ ਮੈਂ ਕਹਾਂਗਾ ਕਿ ਇੰਨਾ ਵੱਡਾ ਪੰਜਾਬ ਕਦੀ ਨਹੀਂ ਸੀ ਪੂਰਾ ਇੱਕ ਦੇਸ਼ ਬਣਿਆ ਹੋਇਆ ਸੀ ਉਦੋਂ ਪੰਜਾਬ ਵਿੱਚ ਜਿਹਨੂੰ ਕਿ ਅਖੰਡ ਪੰਜਾਬ ਕਿਹਾ ਜਾਂਦਾ ਸੀ ਅਖੀਰ ਉਹਦਾ ਡਾਊਨਫਾਲ ਹੋਇਆ ਮਹਾਰਾਜਾ ਦੇ ਬੱਚੇ ਉਹਨਾਂ ਦੀ ਵੀ ਆਪਸ ਵਿੱਚ ਨਾ ਬਣੀ ਫਿਰ ਮਹਾਰਾਜਾ ਰਣਜੀਤ ਸਿੰਘ ਦੇ ਜਿਹੜੇ ਵਜ਼ੀਰ ਮਸ਼ੀਰ ਸਨ ਉਹੀ ਉਹਦੇ ਖਾਨਦਾਨ ਦੇ ਦੁਸ਼ਮਣ ਬਣੇ ਔਰ ਉਹੀ ਉਹਦੇ ਖਾਨਦਾਨ ਨੂੰ ਖਤਮ ਕਰਨ ਦਾ ਬਣੇ ਰਲ ਕੇ ਮਿਲੀ ਜਿਹੜੀ ਹੈ ਸ਼ਹਿ ਮਿਲੀ ਉਹ ਬ੍ਰਿਟਿਸ਼ ਅੰਪਾਇਰ ਨੂੰ ਮਿਲੀ ਔਰ ਅਖੀਰ 1848 ਦੇ ਵਿੱਚ ਇਹ ਪੰਜਾਬ ਰਾਜ ਜਿਹੜਾ ਹੈ ਉਹ ਆਖਰ ਦਮ ਤੋੜ ਗਿਆ ਔਰ ਮਹਾਰਾਜਾ ਰਣਜੀਤ ਸਿੰਘ ਦਾ ਬਣਾਇਆ ਹੋਇਆ ਜਿਹੜਾ ਇੱਕ ਸਿੱਖ ਅੰਪਾਇਰ ਸੀ ਉਹ ਖਤਮ ਹੋ ਗਿਆ ਤੁਸੀਂ ਦੇਖ ਰਹੇ ਹੋ ਪੰਜਾਬ ਹੈਰੀਟੇਜ ਦਾਸਤਾਨ ਕਿਸ ਤਰ੍ਹਾਂ ਪੰਜਾਬ ਦੀ ਧਰਤੀ ਨੇ ਸਦਮੇ ਚੀਲੇ ਕਿਸ ਤਰ੍ਹਾਂ ਇਹਦੇ 'ਤੇ ਅਰੂਜ ਆਇਆ ਕਿਸ ਤਰ੍ਹਾਂ ਇਹਦੇ 'ਤੇ ਜ਼ਵਾਲ ਆਇਆ ਕੀ ਇਹਦੇ ਨਾਲ ਬੀਤੀਆਂ ਇਹਨਾਂ ਸਾਰੀਆਂ ਕਹਾਣੀਆਂ ਨੂੰ ਸੁਣਨ ਵਾਸਤੇ ਤੁਸੀਂ ਦੇਖੋ ਪੰਜਾਬ ਹੈਰੀਟੇਜ ਦਾਸਤਾਨ ਆਓ ਅਤੇ ਤੁਹਾਨੂੰ ਫਿਰ ਲਾਹੌਰ ਦੇ ਅੰਦਰ ਬਣੇ ਹੋਏ ਸਿੱਖ ਅੰਪਾਇਰ ਦੇ ਮੋਨੂਮੈਂਟਸ ਔਰ ਉਹਨਾਂ ਦੀ ਇੰਪੋਰਟੈਂਸ ਔਰ ਉਹਨਾਂ ਦੀ ਅਹਿਮੀਅਤ ਜਿਹੜੀ ਹੈ ਉਹ ਉਜਾਗਰ ਕਰਨੇ ਹਾਂ ਕਿ ਕਿਹੜੀ ਸ਼ੈ ਕਿਹਨੇ ਬਣਵਾਈ ਔਰ ਉਹਦੀ ਕੀ ਅਹਿਮੀਅਤ ਸੀ ਵਕਤ ਦੇ ਲਿਹਾਜ਼ ਨਾਲ ਅਤੇ ਆਓ ਫਿਰ ਦੇਖਦੇ ਹਾਂ ਤਖ਼ਤ ਲਾਹੌਰ ਇਹਨਾਂ ਨੇ ਖੁਦ ਹੀ ਗੈਟਅਪ ਬੜਾ ਘੈਂਟ ਲਿਆ ਨਾ ਮੇਰੇ ਨਾਲ ਹਾਈਟ ਇਹਨਾਂ ਦੀ ਅੱਛੀ ਵੱਡੀ ਹੋਏਗੀ ਨਾ ਮੇਰੇ ਖਿਆਲ ਦੇਖੋ ਵੀਡੀਓ 'ਚ ਨਹੀਂ ਪਤਾ ਲੱਗਦਾ ਪਤਾ ਕੀ ਲੱਗ ਰਿਹਾ ਚਲੋ ਬਾਏ ਇਹਨਾਂ ਨੇ ਕਿੰਨਾ ਡੀਪਲੀ ਆਪਾਂ ਨੂੰ ਗੱਲਾਂ ਦੱਸੀਆਂ ਲਾਹੌਰ ਮਤਲਬ ਪੂਰੇ ਪੰਜਾਬ ਬਾਰੇ ਕਿਉਂਕਿ ਪਹਿਲਾਂ ਪਾਕਿਸਤਾਨ ਦਾ ਪੰਜਾਬ ਵੀ ਪਹਿਲਾਂ ਕਾਫੀ ਵੱਡਾ ਸੀ ਇੰਡੀਅਨ ਪੰਜਾਬ ਵੀ ਕਾਫੀ ਵੱਡਾ ਸੀਗਾ ਐਵੇਂ ਨਹੀਂ ਬੁੱਤ ਬਣਦੇ ਜਿਨ੍ਹਾਂ ਨੇ ਦੁਨੀਆ ਵਿੱਚ ਕੁਛ ਕੀਤਾ ਹਨਾ ਉਹਨਾਂ ਨੂੰ ਦੁਨੀਆ ਯਾਦ ਕਰਦੀ ਹੈ ਮਤਲਬ ਜਿਹਦੇ ਸ਼ਕਲ ਉਹਦੇ ਹੀ ਬਣਾਏ ਉਹਨੇ ਸੇਮ ਤਾਂ ਨਹੀਂ ਬਟ ਮੋਸਟਲੀ ਕਿਉਂਕਿ ਉਹਨਾਂ ਦੀ ਤਾਂ ਚਲੋ ਰੀਅਲ ਤਸਵੀਰਾਂ ਵੀ ਮਿਲ ਜਾਂਦੀਆਂ ਕਿਉਂਕਿ ਬਾਹਲੀ ਪੁਰਾਣੀ ਗੱਲ ਨਹੀਂ ਹੈਗੀ ਅਤੇ ਆਏ ਉਹ ਇੱਕ ਅੱਖ ਤੋਂ ਦੇਖ ਨਹੀਂ ਪਾਉਂਦੇ ਸੀ ਉਹ ਇੱਕ ਅੱਖ ਤੋਂ ਦੇਖਦੇ ਸੀਗੇ ਉਹ ਤਾਂ ਆਪਾਂ ਪੜ੍ਹੇ ਫਿਰ ਵੀ ਉਹ ਇੰਨੇ ਕਾਬਲ ਅਤੇ ਹਾਂਜੀ ਫਿਰ ਵੀ ਇੰਨੇ ਦੂਰ ਅੰਦੇਸ਼ੀ ਸੀਗੇ ਅਤੇ ਕਿੰਨਾ ਮਤਲਬ ਇਹਨਾਂ ਨੇ ਸਿਸਟਮ ਸੈੱਟ ਕੀਤਾ ਪੂਰੇ ਪੰਜਾਬ ਦਾ ਉਦੋਂ ਅੱਛਾ ਇਹ ਲਾਹੌਰ ਫੋਰਟ ਹੈ ਠੀਕ ਹੈ ਜੀ ਉਸ ਟਾਈਮ ਦਾ ਉਦੋਂ ਨਾ ਵੱਡੀਆਂ ਵੱਡੀਆਂ ਦੀਵਾਰਾਂ ਬਣਾਉਣੀਆਂ ਪੈਂਦੀਆਂ ਸੀ ਇਹਨਾਂ ਨੂੰ ਜਿਹਨਾਂ ਨੂੰ ਆਪਾਂ ਜਿੱਦਾਂ ਵਾਲ ਆਫ ਚਾਈਨਾ ਹਨਾ ਉੱਦਾਂ ਲਾਹੌਰ ਮਹਾਰਾਜਾ ਰਣਜੀਤ ਸਿੰਘ ਨੇ ਜਿਹੜਾ ਬੜੇ ਚਾਵਾਂ ਦੇ ਨਾਲ ਸ਼ੀਸ਼ ਮਹਿਲ ਦੇ ਉੱਤੇ ਮੁਗਲਾਂ ਦੇ ਬਣਾਏ ਹੋਏ ਸ਼ੀਸ਼ ਮਹਿਲ ਦੇ ਉੱਤੇ ਇੱਕ ਬੜਾ ਵੱਡਾ ਬੁਰਜ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ਉਹਨੂੰ ਕਹਿੰਦੇ ਨੇ ਲਾਹੌਰ ਬੁਰਜ ਜਿਹਦੇ ਤਾਂ ਕਿਹਾ ਜਾਂਦਾ ਹੈ ਉੱਚੇ ਬੁਰਜ ਲਾਹੌਰ ਦੇ ਇਹ ਬੁਰਜ ਹੈ ਜਿਹਨੂੰ ਕਿ ਉੱਚਾ ਬੁਰਜ ਲਾਹੌਰ ਦਾ ਕਿਹਾ ਗਿਆ ਸੀ ਇਹ ਮਹਾਰਾਜਾ ਰਣਜੀਤ ਸਿੰਘ ਨੇ ਡਿਊਰਿੰਗ ਖਾਲਸਾ ਰਾਜ ਜਿਹੜਾ ਸੀ ਇਹ ਬਣਵਾਇਆ ਸੀ ਔਰ ਲੈਫਟ ਔਰ ਰਾਈਟ ਦੋ ਸਨ ਇੱਕ ਬੁਰਜ ਜਿਹੜਾ ਉਸ ਜ਼ਲਜ਼ਲੇ ਦੇ ਦੌਰਾਨ ਔਰ ਅਸਮਾਨੀ ਬਿਜਲੀ ਗਿਰੀ ਸੀ ਅਤੇ ਬੁਰਜ ਡਿੱਗ ਪਿਆ ਔਰ ਦੂਸਰਾ ਬੁਰਜ ਜਿਹੜਾ ਅੱਜ ਵੀ ਆਪਣੀਆਂ ਸ਼ਾਨਾਂ ਜਿਹੜੀਆਂ ਦਿਖਾ ਰਿਹਾ ਹੈ ਦੂਸਰੇ ਪਾਸੇ ਜਿਹੜਾ ਇਹ ਤੁਹਾਨੂੰ ਨਜ਼ਰ ਆ ਰਹੀ ਹੈ ਵਾਲ ਆਫ ਆ ਲਾਹੌਰ ਫੋਰਟ ਦੀ ਵਾਲ ਦੀਵਾਰ ਲਾਹੌਰ ਫੋਰਟ ਦੀ ਇਹ ਮੁਗਲੀਆ ਆਰਕੀਟੈਕਚਰ ਦੇ ਵਿੱਚ ਮੁਗਲੀਆ ਦੌਰ ਦਾ ਹਿੱਸਾ ਨਹੀਂ ਸੀ ਕਿਉਂਕਿ ਇੱਥੇ ਜਿਸ ਜਗ੍ਹਾ 'ਤੇ ਅਸੀਂ ਖਲੋਤੇ ਹੋਏ ਹਾਂ ਇਸ ਵੇਲੇ ਇੱਥੇ ਕਦੀ ਦਰਿਆਏ ਰਾਵੀ ਵਗਦਾ ਸੀ ਮੁਗਲੀਆ ਦੌਰ ਦੇ 'ਚ ਇਸ ਪਾਸੇ ਇੱਥੇ ਦੀਵਾਰ ਬਣਾਉਣ ਦੀ ਜ਼ਰੂਰਤ ਨਹੀਂ ਸੀ ਦੀਵਾਰ ਬਣਵਾਈ ਸੀ ਜਨਰਲ ਹਰੀ ਸਿੰਘ ਨਲਵਾ ਦੇ ਕਹਿਣ ਦੇ ਉੱਤੇ ਡਿਫੈਂਸ ਪੋਲਿਸੀ ਨੂੰ
ਮਰਤਬ ਦਿੰਦੇ ਹੋਏ ਉਹਨਾਂ ਨੇ ਕਿਹਾ ਸੀ ਕਿ ਜਿਹੜੇ ਵੀ ਲੋਕ ਜਿਹੜੇ ਨੌਰਥ ਵੈਸਟ ਤੋਂ ਆ ਰਹੇ ਸਨ, ਯਾਨੀ ਕਿ ਪਖਤੂਨ ਕਬਾਇਲ ਸਨ ਜਾਂ ਅਫਗਾਨ ਟ੍ਰਾਈਬ ਸਨ, ਜਦੋਂ ਵੀ ਆਉਂਦੇ ਸਨ ਤਾਂ ਉਹ ਇਸ ਜਗ੍ਹਾ ਤੋਂ ਹਮਲਾ ਕਰਦੇ ਸਨ। ਲਿਹਾਜ਼ਾ ਇਸ ਜਗ੍ਹਾ ਦੇ ਉੱਤੇ ਲਿਆ ਕੇ ਇਹ ਦੀਵਾਰ ਜਿਹੜੀ ਬਣਾਈ ਗਈ, ਜਿਹਦੇ 'ਤੇ ਐਟ ਏ ਟਾਈਮ 2 ਘੋੜੇ ਔਰ 6 ਪੈਦਲ ਸਵਾਰ ਜਿਹੜੇ ਸਨ ਉਹ ਚੱਲਦੇ ਸਨ। ਔਰ ਦਿਫਾਈ ਸੂਰਤ ਹਾਲ ਤੁਸੀਂ ਵੀ ਦੇਖੋ ਕਿ 3 ਐਂਗਲ ਦੇ ਉੱਤੇ ਬਣੇ ਹੋਏ ਨੇ, 3 ਐਂਗਲ ਦੇ ਉੱਤੇ ਬਣੀਆਂ ਹੋਈਆਂ ਜਿਹੜੀਆਂ ਪਿਸਤੌਲਾਂ ਨੇ, ਲੰਮੀਆਂ ਬੰਦੂਕਾਂ, ਉਹਨਾਂ ਨਾਲ ਔਰ ਗਰਮ ਪਾਣੀ ਕਰਕੇ ਉਹ ਸੁੱਟਿਆ ਜਾਂਦਾ ਸੀ। ਔਰ ਚੌਥਾ ਜਿਹੜਾ ਬਿਲਕੁਲ ਥੱਲੇ ਕਿ ਕੋਈ ਨਿਸ਼ਾਨਾ ਕਿਸੇ ਦਾ ਖਤਾ ਨਾ ਚਲਾ ਜਾਵੇ। ਜਿਹੜਾ ਮੈਂ ਕਹਿੰਦਾ ਵਾਂ ਕਿ ਇੰਨੀ ਜ਼ਬਰਦਸਤ ਪੋਲਿਸੀ ਸੀ ਤਾਂ ਹੀ ਕਰਕੇ 48 ਸਾਲ ਤੱਕ ਜਿਹੜਾ ਖਾਲਸਾ ਰਾਜ ਜਿਹੜਾ ਉਹ ਚੱਲਿਆ, ਵਰਨਾ ਇਹ ਮੈਂ ਕਹਿੰਦਾ ਵਾਂ ਬਹੁਤ ਮੁਸ਼ਕਿਲ ਸੀ ਕਿ ਵੀ ਇੰਨੀ ਦੇਰ ਤੱਕ ਜਿਹੜਾ 48 ਤੋਂ 49 ਸਾਲ ਤੱਕ ਜਿਹੜਾ ਖਾਲਸਾ ਰਾਜ ਚੱਲ ਪਾਉਂਦਾ ਜਾਂ ਪੰਜਾਬੀ ਰਾਜ ਚੱਲ ਪਾਉਂਦਾ। ਮੈਂ ਜਦ ਵੀ ਇਸ ਦੀਵਾਰ ਨੂੰ ਦੇਖਦਾ ਵਾਂ ਤਾਂ ਮੈਨੂੰ ਮਹਾਰਾਜਾ ਰਣਜੀਤ ਸਿੰਘ ਯਾਦ ਆਉਂਦਾ, ਔਰ ਇਸ ਖੂਬਸੂਰਤ ਆਰਕੀਟੈਕਚਰ ਜਿਹੜਾ ਹੈ ਇਹ ਦੀਵਾਰ ਦਾ ਹੈ, ਇਹਨੂੰ ਗੌਰਮੈਂਟ ਆਫ ਪਾਕਿਸਤਾਨ ਦੁਬਾਰਾ ਤੋਂ ਪ੍ਰਿਜ਼ਰਵ ਕਰ ਰਹੀ ਹੈ। ਔਰ ਆਰਕੀਓਲੋਜੀ ਡਿਪਾਰਟਮੈਂਟ ਦਾ ਵੀ ਸ਼ੁਕਰ ਗੁਜ਼ਾਰ ਹਾਂ ਕਿ ਨਾਲ ਬਣੀਆਂ ਹੋਈਆਂ ਸਮਾਧੀਆਂ, ਦੀਵਾਰਾਂ, ਔਰ ਸੁਣਿਆ ਕਿ ਇਹ ਵਾਲ ਫਰੈਸਕੋ ਵੀ ਜਿਹੜਾ ਜਿਹੜਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੇ ਵਿੱਚ, ਔਰ ਉਸ ਤੋਂ ਬਾਅਦ ਫਿਰ 1951 ਦੇ ਵਿੱਚ ਹੋਇਆ, ਔਰ 20 ਸਾਲ ਪਹਿਲੇ ਹੋਇਆ ਸੀ, ਹੁਣ ਦੁਬਾਰਾ ਇਹਨੂੰ ਰੈਨੋਵੇਸ਼ਨ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਪੰਜਾਬ ਹੈਰੀਟੇਜ। ਸਹੀ ਹੈ ਯਾਰ, ਕੀ ਬਾਤ ਹੈ, ਅਮੇਜ਼ਿੰਗ। ਜਲਦੀ ਜਲਦੀ 1 2 3 ਸਟਾਰਟ। ਸੋ ਗਾਈਜ਼, ਇਹ ਸੀ ਅੱਜ ਦੀ ਵੀਡੀਓ ਜਿਹਦੇ ਵਿੱਚ ਆਪਾਂ ਲਾਹੌਰ ਫੋਰਟ ਦੀਆਂ ਦੀਵਾਰਾਂ ਦੇਖੀਆਂ, ਹੈ ਨਾ, ਤੇ ਇੰਨੀ ਵਧੀਆ ਜਾਣਕਾਰੀ ਦਿੱਤੀ ਇਹਨਾਂ ਨੇ, ਇੰਨੀ ਵਧੀਆ ਹਿਸਟਰੀ ਦੱਸੀ, ਮਤਲਬ ਅਸੀਂ ਦੇਖਿਆ ਨਹੀਂ ਸੀ, ਤਾਂ ਸਾਨੂੰ ਦੇਖਣ ਦਾ ਮੌਕਾ ਮਿਲਿਆ, ਥੈਂਕ ਯੂ ਦਿੱਲੀ। ਸਹੀ ਗੱਲ ਹੈ, ਇਹਨਾਂ ਨੇ ਬੜਾ, ਜਿੱਦਾਂ ਇਹਨਾਂ ਦਾ ਚੈਨਲ ਮੇਰੇ ਖਿਆਲ ਬਹੁਤ ਅੱਛਾ ਯਾਰ, ਜਿਹਦੇ ਵਿੱਚ ਇਹ ਪੰਜਾਬ ਦਾ ਪੂਰਾ ਹਿਸਟਰੀ ਦੱਸਦੇ ਆ, ਹੈ ਨਾ, ਤੇ ਵੱਖਰੀਆਂ ਵੱਖਰੀਆਂ ਜਗ੍ਹਾਵਾਂ ਦਿਖਾਉਂਦੇ ਆ। ਪਲੀਜ਼ ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮੈਨੂੰ ਲੱਗ ਰਿਹਾ ਜਿੱਦਾਂ ਇਹ ਕਹਿ ਰਹੇ ਹਨ ਵੀ ਇਹ ਵਾਲੀ ਵੀਡੀਓ ਦੇਖੋ, ਇਹਦਾ ਮਤਲਬ ਇਹ ਦਿਖਾਉਣਗੇ ਹੋਰ ਵੀ ਬਥੇਰੀ ਚੀਜ਼ਾਂ, ਹੈ ਨਾ। ਮੈਂ ਇਹਨੀ ਨੌਲੇਜ ਲੈਣੀ ਹੋਵੇ ਤਾਂ ਇਹਨਾਂ ਦੀ ਵੀਡੀਓਸ ਵੇਖਣੀ ਜ਼ਰੂਰੀ। ਇਹਨਾਂ ਨੇ ਜਿਹੜਾ ਆ ਲਾਹੌਰ ਫੋਰਟ ਦਿਖਾਇਆ ਹੈ, ਬੜਾ ਜ਼ਬਰਦਸਤ ਬਣਾਇਆ ਇਹਨਾਂ ਨੇ। ਇੱਕ ਦੇਖੋ ਉਹ ਕੰਧ ਦੇ ਵਿੱਚ ਜਿਹੜੇ ਇਹਨਾਂ ਨੇ 3 ਸੁਰਾਖ ਛੱਡੇ ਆ, ਮਤਲਬ ਵੀ ਉਹ ਕਵਰ ਕਰਦੇ ਆ ਵੀ ਜੇ ਕੋਈ ਦੁਸ਼ਮਣ ਆਉਂਦਾ ਸੀਗਾ ਤਾਂ ਉਹਨਾਂ ਦਾ ਜਿਹੜਾ ਨਿਸ਼ਾਨਾ, ਕਿਉਂਕਿ ਜੇ ਇੱਕ ਮੋਰੀ ਜੀ ਰੱਖਦੇ, ਹੈ ਨਾ, ਤੇ ਉਹ ਸਿਰਫ ਸਾਹਮਣੇ ਕਵਰ ਹੋਣਾ ਸੀ, ਜ਼ਿਆਦਾ ਕਵਰ ਨਹੀਂ ਹੋਣਾ ਸੀ, ਬਟ ਉਹਨਾਂ ਨੇ ਕਿੱਧਰ ਇੱਕ ਇੱਧਰ, ਮਤਲਬ ਇੱਦਾਂ ਦੀਆਂ ਜਿਹੜੀਆਂ ਇਹਨਾਂ ਦੀਆਂ ਟੈਕਨੀਕ ਸੀਗੀਆਂ, ਜੋ ਸਟ੍ਰੈਟੇਜੀਜ਼ ਸੀਗੀਆਂ ਇਹਨਾਂ ਦੀਆਂ, ਉਹਦੇ ਕਰਕੇ ਹੀ ਜਿਹੜਾ ਖਾਲਸਾ ਰਾਜ ਇੰਨੇ ਟਾਈਮ ਤੱਕ ਸਥਾਪਿਤ ਰਿਹਾ, ਹੈ ਨਾ। ਅਤੇ ਬਟ ਜਦੋਂ ਖਤਮ ਕਿਉਂ ਹੋਇਆ, ਕਿਉਂਕਿ ਜਦੋਂ ਤੁਹਾਡਾ ਉਹ ਗੱਲ ਨਹੀਂ ਹੁੰਦੀ, ਕਰਕਾ ਪੇਤੀ ਲੰਕਾ ਡਾਏ, ਉਹ ਚੀਜ਼ ਹੋ ਜਾਂਦੀ ਜਦੋਂ, ਮਤਲਬ ਉਹਨਾਂ ਦੇ ਵਜ਼ੀਰ ਨੇ ਹੀ, ਜਦੋਂ ਵਜ਼ੀਰ ਦੀ ਗੱਲ ਹੀ ਹੋਈ ਸੀ ਨਾ ਮੇਰੇ ਵੀ, ਉਦੋਂ ਉਹਨਾਂ ਜੋ ਬਗਾਵਤ ਕਰ ਦਿੰਦੇ ਆ, ਹੈ ਨਾ, ਜਿਹੜੇ ਬ੍ਰਿਟਿਸ਼ ਰਾਜ ਦੇ ਨਾਲ ਮਿਲ ਕੇ, ਅਤੇ ਉਦੋਂ ਇੱਦਾਂ ਜਿਹੜਾ ਰਾਜ ਹੈ ਇਹ ਖਤਮ ਹੋਇਆ। ਬਟ ਪੰਜਾਬ ਨੂੰ ਉਸ ਟਾਈਮ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਕਿਉਂਕਿ ਉਸ ਟਾਈਮ ਐਡਾ ਵੱਡਾ ਪੰਜਾਬ ਸੀ, ਖੁਸ਼ਹਾਲ ਪੰਜਾਬ ਸੀ, ਐਜੂਕੇਸ਼ਨ ਸਿਸਟਮ ਇੰਨਾ ਸਟਰੋਂਗ ਸੀ, ਡਿਫੈਂਸ ਇੰਨਾ ਸਟਰੋਂਗ ਸੀਗਾ, ਅਤੇ ਉਸ ਤੋਂ ਬਾਅਦ ਖੇਤੀਬਾੜੀ ਵੀ ਬੜੀ ਬਿਲਕੁਲ, ਕਿਉਂਕਿ ਜਿਹੜਾ ਦਰਬਾਰ ਸਾਹਿਬ ਉੱਤੇ ਜਿਹੜੀ ਸੋਨੇ ਦੀ ਪਰਤ ਤੁਸੀਂ ਦੇਖਦੇ ਹੋ ਅੱਜ ਕੱਲ੍ਹ, ਉਹ ਮਹਾਰਾਜਾ ਰਣਜੀਤ ਸਿੰਘ ਨੇ ਹੀ ਕਰਵਾਈ ਸੀ ਸਭ ਤੋਂ ਪਹਿਲਾਂ, ਕਿਉਂਕਿ ਪਹਿਲਾਂ ਇੱਕ ਸਿੰਪਲ ਜਿਵੇਂ ਬਾਕੀ ਗੁਰਦੁਆਰਾ ਸਾਹਿਬ ਹੁੰਦੇ ਉੱਦਾਂ ਸੀ, ਪਰ ਜਿਹੜਾ ਤੁਸੀਂ ਸੋਨੇ ਦੀ ਇੱਕ ਪਰਤ ਦੇਖਦੇ ਹੋ, ਗੋਲਡਨ ਪਰਤ ਦੇਖਦੇ ਹੋ, ਉਹ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਰਾਜ ਵਿੱਚ ਹੀ ਕਰਵਾਈ ਸੀ। ਇੱਦਾਂ ਦੇ ਉਹਨਾਂ ਨੇ ਬੜੇ ਹੋਰ ਕੰਮ ਕੀਤੇ, ਦੇਖੋ ਜਿਵੇਂ ਆਹ ਕਿਲ੍ਹਾ ਵੀ ਉਹਨਾਂ ਨੇ ਬਣਵਾਇਆ, ਕਹਿੰਦੇ ਬੜੇ ਚਾਅ ਨਾਲ ਬਣਵਾਇਆ ਸੀ ਨਾ। ਹਾਂਜੀ, ਸੋ ਇੱਦਾਂ ਦੀਆਂ ਚੀਜ਼ਾਂ, ਚਲੋ ਇਹ ਹੁਣ ਮਤਲਬ ਕਲੀਨ ਹੋਣ ਲੱਗਾ, ਸਾਫ਼ ਕਰਨਾ। ਹਾਂ, ਇਹ ਵੀਡੀਓ ਪਤਾ ਨਹੀਂ ਕਦੋਂ ਦੀ ਹੈ, ਮੇਰੇ ਖਿਆਲ ਪੁਰਾਣੀ ਵੀਡੀਓ, ਹੁਣ ਤੱਕ ਤਾਂ ਸ਼ਾਇਦ ਹੋ ਗਿਆ ਹੋਣਾ, ਬਟ ਮਜ਼ਾ ਆਉਂਦਾ ਯਾਰ ਸੁਣ ਕੇ ਇੱਦਾਂ ਦੀਆਂ ਚੀਜ਼ਾਂ। ਇੱਕ ਮਾਣ ਮਹਿਸੂਸ ਹੁੰਦਾ ਕਿ ਹਾਂ ਵੀ ਅਸੀਂ ਇੱਦਾਂ ਦੇ ਵੰਸ਼ ਦੇ ਵਾਰਸ ਹਾਂ ਜਿਹੜੇ ਜਿਨ੍ਹਾਂ ਨੇ ਪੂਰੀ ਦੁਨੀਆ 'ਤੇ ਇੱਦਾਂ ਆਪਦੇ ਧੌਂਸ ਜਮਾਈ ਹੈ ਆਪਣੇ ਰਾਜ ਦੀ, ਹੈ ਨਾ। ਅਤੇ ਕਿਉਂਕਿ ਇਹ ਸਿਰਫ ਇੱਥੇ ਹੀ ਨਹੀਂ, ਲੰਡਨ ਦੇ ਵਿੱਚ ਵੀ ਇਹਨਾਂ ਦੇ ਪੂਰੇ, ਕਿਉਂਕਿ ਉੱਥੇ ਵੀ ਮਹਾਰਾਜਾ ਰਣਜੀਤ ਸਿੰਘ ਰਹੇ ਆ, ਮਹਾਰਾਜਾ ਦਲੀਪ ਸਿੰਘ ਉੱਥੇ ਵੀ ਰਹੇ ਆ, ਉਸ ਤੋਂ ਬਾਅਦ ਮਹਾਰਾਜਾ ਦਲੀਪ ਸਿੰਘ ਆਖਰੀ ਸਿੱਖ ਸ਼ਾਸਕ ਸੀਗੇ, ਠੀਕ ਹੈ, ਅਤੇ ਉਹ ਉਹਨਾਂ ਦੀ ਉੱਥੇ ਵੀ ਇੰਨੀ ਚੜ੍ਹਤ ਰਹੀ ਹੈ ਅਤੇ ਇੱਥੇ ਵੀ। ਸੋ ਇਟਸ ਅਮੇਜ਼ਿੰਗ ਗਾਈਸ, ਬਹੁਤ ਹਜੇ ਤਾਂ ਜਿੱਦਾਂ ਕਹਿ ਲਓ ਕੁਝ ਪਰਸੈਂਟ ਇਨਫੋਰਮੇਸ਼ਨ ਸੀ ਆਪਾਂ ਨੂੰ ਇਸ ਦੇ ਬਾਰੇ। ਜੇਕਰ ਤੁਸੀਂ ਚਾਹੁੰਦੇ ਹੋ ਕਿ ਆਪਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਬਾਰੇ ਹੋਰ ਇੱਦਾਂ ਦੀਆਂ ਵੀਡੀਓਜ਼ ਤੁਹਾਡੇ ਲਈ ਲੈ ਕੇ ਆਈਏ, ਤਾਂ ਸਾਨੂੰ ਨੀਚੇ ਕਮੈਂਟ ਕਰਕੇ ਜ਼ਰੂਰ ਦੱਸੋ। ਪੰਜਾਬੀ ਰੀਅਲ ਟੀਵੀ ਆਪਣਾ ਇੰਸਟਾਗ੍ਰਾਮ ਦਾ ਹੈਂਡਲ ਹੈ, ਫੋਲੋ ਕਰੋ ਜੀ। ਅਸੀਂ ਮਿਲਾਂਗੇ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ, ਅਤੇ ਚੱਕੀ ਰੱਖੋ ਇੱਦਾਂ ਹੀ ਕੰਮ।